ਸੀਏ ਮਾਂ ਦੀਆਂ ਹਦਾਇਤਾਂ ਦਾ ਅਸਰ। ਅਲਰਟ ਮੋਡ ਤੇ ਪੰਜਾਬ ਪੁਲਿਸ। ਪੰਜਾਬ ਭਰ ਚ ਚਲਾਇਆ ਜਾ ਰਿਹਾ ਆਪਰੇਸ਼ਨ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਮਗਰੋਂ ਅੱਜ ਪੰਜਾਬ ਭਰ ਵਿੱਚ ਪੁਲਿਸ ਅਲਰਟ ਮੋਡ ਤੇ ਨਜ਼ਰ ਆਈ ਏ। ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਆਪਰੇਸ਼ਨ ਸੀਲ ਤਹਿਤ ਪੰਜਾਬ ਭਰ 'ਚ ਪੁਲਿਸ ਵੱਲੋਂ ਇੰਟਰਸਟੇਟ ਨਾਕੇ ਲਗਾਏ ਜਾ ਰਹੇ ਨੇ। ਪੰਜਾਬ ਨਾਲ ਲੱਗਦੀਆਂ ਸਾਰੀਆਂ ਹੱਦਾਂ ਉੱਪਰ ਵੱਡੀ ਗਿਣਤੀ ਵਿੱਚ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ। ਇਸ ਦੌਰਾਨ ਖਾਸ ਤੌਰ 'ਤੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਏ। ਨਸ਼ਿਆਂ ਨੂੰ ਲੈ ਕੇ ਇਹ ਵੱਡੀ ਮੁਹਿੰਮ ਮੁੱਖ ਮੰਤਰੀ ਮਾਨ ਨਾਲ ਜ਼ਿਲ੍ਹਾ ਪੁਲਿਸ ਮੁਖੀਆਂ ਦੀਆਂ ਮੀਟਿੰਗ ਤੋਂ ਬਾਅਦ ਅਗਲੇ ਦਿਨ ਹੀ ਚਲਾਈ ਗਈ ਏ। ਇੱਥੇ ਅੱਜ ਓਪਰੇਸ਼ਨ ਸੀਲ 5 ਚੱਲ ਰਿਹਾ ਹੈਗਾ, ਮਾਨਯੋਗ DGP ਸਾਹਿਬ ਦੇ ਹੁਕਮ ਅਨੁਸਾਰ ਉਹਨਾਂ ਦੀਆਂ ਹਦਾਇਤਾਂ 'ਤੇ ਓਪਰੇਸ਼ਨ ਸੀਲ 5। ਇਹਦੇ ਵਿੱਚ ਇੰਟਰਸਟੇਟ ਜੁਆਇੰਟ ਨਾਕਾ ਲੱਗਦਾ ਸਾਡੇ ਨਾਲ, ਹਿਮਾਚਲ ਪ੍ਰਦੇਸ਼ ਪੁਲਿਸ ਦੇ ਵੀ ਹੈਗੇ ਆ, ਸਵਾਰਘਾਟ ਥਾਣੇ ਤੋਂ ਆਏ ਹੋਏ ਨੇ ਮੁਲਾਜ਼ਮ, ਅਡੀਸ਼ਨਲ SHO ਸਾਹਿਬ ਅਤੇ ਸਾਡੇ, ਅਸੀਂ ਜੁਆਇੰਟ ਕਰ ਰਹੇ ਹੈਗੇ ਹਾਂ। ਮੇਨ ਪਰਪਸ ਕੋਈ ਵੀ ਐਂਟੀ ਸੋਸ਼ਲ ਐਲੀਮੈਂਟ ਨੂੰ ਚੈੱਕ ਕਰਨਾ, ਇਲਿਸਿਟ ਲਿਕਰ ਡਰੱਗਸ ਇਹ ਸਾਰਿਆਂ ਦੀ ਚੈਕਿੰਗ ਅਸੀਂ ਕਰ ਰਹੇ ਹਾਂ। ਸਵੇਰੇ 8 ਵਜੇ ਓਪਰੇਸ਼ਨ ਸ਼ੁਰੂ ਹੋਇਆ ਸੀ, 8 ਤੋਂ ਲੈ ਕੇ 2 ਵਜੇ ਤੱਕ ਇਹ ਓਪਰੇਸ਼ਨ ਚੱਲਣਾ ਹੈਗਾ। ਕੀਰਤਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ ਦੀ ਰਿਪੋਰਟ।